ਅਕਾਲੀ ਦਲ ਦਿੱਲੀ ਵੱਲੋਂ DSGMC ਪ੍ਰਧਾਨ ਮਨਜੀਤ ਸਿੰਘ GK ਤੇ ਤਿੱਖੇ ਹਮਲੇ ਕੀਤੇ ਗਏ ਨੇ ਅਤੇ ਸਵਾਲ ਖੜੇ ਕੀਤੇ ਗਏ। ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਆਗੂ ਹਰਵਿੰਦਰ ਸਿੰਘ ਸਰਨਾ ਮੁਤਾਬਕ ਦਿੱਲੀ ਵਿੱਚ ਸੁਖਬੀਰ ਸਿੰਘ ਬਾਦਲ ਦੇ ਘਰ ਹੋਏ ਗੁਰੂ ਨਾਨਕ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਮਨਾਏ ਗਏ ਗੁਰਪੁਰਬ ਸਮਾਗਮ ਵਿੱਚ ਤੇਜ਼ ਸੰਚਾਲਨ ਦੀ ਭੂਮਿਕਾ ਮਨਜੀਤ ਸਿੰਘ GK ਵੱਲੋਂ ਨਿਭਾਈ ਗਈ ਸੀ। ਸਰਨਾ ਮੁਤਾਬਕ GK ਤਾਂ ਖੁਦ ਹੀ ਗੋਲਕ ਚੋਰ ਨੇ ਤੇ ਗੋਲਕ ਚੋਰ ਨੂੰ ਇੰਨੇ ਪਵਿੱਤਰ ਸਮਾਗਮ ਚ ਸਟੇਜ ਸੰਚਾਲਕ ਦੀ ਭੂਮਿਕਾ ਦੇਣਾ ਆਪਣੇ ਆਪ ਵਿੱਚ ਹੀ ਸਵਾਲ ਖੜੇ ਕਰ ਰਿਹਾ ਕਿ ਕਿਵੇਂ ਮਰਿਆਦਾ ਦਾ ਕਾਨ ਕਰਨ ਵਾਲਿਆਂ ਨੂੰ ਬਚਾਇਆ ਜਾ ਰਿਹਾ। ਸਰਨਾ ਮੁਤਾਬਕ ਜਿਸ ਆਦਮੀ ਤੇ ਗੁਰਦੁਆਰੇ ਦੀ ਗੋਲਕ ਨਾਲ ਕਰੋੜਾਂ ਰੁਪਏ ਦੀ ਹੇਰ ਫੇਰ ਕਰਨ ਦਾ ਇਲਜ਼ਾਮ ਹੋਵੇ ਉਹ ਅਜਿਹੇ ਪ੍ਰੋਗਰਾਮ ਦੀ ਸਟੇਜ ਕਿਵੇਂ ਸੰਭਾਲ ਸਕਦਾ ਜਿਸ ਪ੍ਰੋਗਰਾਮ ਚ ਖੁਦ ਦੇਸ਼ ਦੇ ਪ੍ਰਧਾਨ ਮੰਤਰੀ ਮੌਜੂਦ ਹੋਣ। ਸਰਨਾ ਨੇ ਅੱਗੇ GK ਤੇ ਸ਼ਬਦੀ ਹਮਲੇ ਕਰਦੇ ਹੋਏ ਕਿਹਾ ਕਿ ਸਾਡੇ ਕੋਲ ਪੁਖਤਾ ਜਾਣਕਾਰੀ ਹੈ ਕਿ GK ਦੀ ਪ੍ਰਧਾਨਗੀ ਹੇਠ ਗੁਰਦੁਆਰੇ ਲਈ ਦਾਨ ਕੀਤੇ ਗਏ ਕਿ ਉਹਦੇ ਟੀਨ ਵਿੱਚ ਕਿਵੇਂ ਹੇਰ ਫੇਰ ਕੀਤੀ ਗਈ ਅਤੇ ਇਸ ਨੂੰ ਬਾਹਰ 20 ਰੁਪਏ ਪ੍ਰਤੀ ਟੀਨ ਦੇ ਹਿਸਾਬ ਨਾਲ ਵੇਚਿਆ ਜਾ ਰਿਹਾ। ਇਹ ਸਾਰਾ ਕੁਝ ਹੁੰਦਾ ਵੇਖ ਐਵੇਂ ਲੱਗ ਰਿਹਾ ਜਿਵੇਂ ਸਰਕਾਰ GK ਨੂੰ ਵਿਚਾਰੀ ਹੋਵੇ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ।